Warm welcome, dear students, to this session for class 11th, section A, chapter 6, Let's Not Forget the Martyrs. Dear students, this chapter has been compiled by Vanna Sehgal from Wikipedia. Pyare bachyo, toda nava paath hai, aao asi apne shahidan nu na bhuliye. इस दे संबंधी जानकारी विकीपीडिया तो इकट्ठी करके लिखन वाले हैं वन्ना सहगल. परमवीर चक्र इज द हाईएस्ट गैलेंट्री अवार्ड इंस्टीट्यूटेड बाय द गवर्नमेंट ऑफ इंडिया टू बी कन्फर्ड ऑन दोज सोल्जर्स हु डिस्प्ले एग्जेम्पलरी करेज एंड ब्रेवरी इन देयर फाइट फॉर द ऑनर डिग्निटी एंड प्रोटेक्शन ऑफ देयर मदरलैंड. बच्चे थानू पता है कि परमवीर चक्र ਸਾਡੇ ਦੇਸ਼ ਦਾ ਉਹ ਵੱਡਾ ਰਾਸ਼ਟਰੀ ਸਨਮਾਨ ਹੈ ਜੋ ਸਰਕਾਰ ਉਹਨਾਂ ਸਾਰੇ ਸਿਪਾਹੀਆਂ ਨੂੰ ਦਿੰਦੀ ਹੈ ਜੋ ਕਿ ਬਹੁਤ ਹੀ ਵੱਡੇ ਹੌਸਲੇ ਅਤੇ ਬਹਾਦਰੀ ਦੀ ਮਿਸਾਲ ਆਪਣੇ ਦੇਸ਼ ਦੀ ਆਨ ਬਾਨ ਅਤੇ ਸ਼ਾਨ ਨੂੰ ਬਚਾਏ ਰੱਖਣ ਲਈ ਕਰਦੇ ਹਨ ਅਤੇ ਆਪਣੀ ਮਾਤ ਭੂਮੀ ਦੀ ਸੇਵਾ ਕਰਦੇ ਹਨ. ਵੀ ਕੈਨ ਸਲੀਪ ਇਨ ਪੀਸ ਬਿਕੋਜ਼ ਆਫ ਦ ਅਲਟਰ ਪ੍ਰੈਜੈਂਸ ਆਫ ਦੀਸ ਸੈਂਟੀਨਲਸ ਐਟ ਦ ਬਾਰਡਰਸ ਆਫ ਅਵਰ ਕੰਟਰੀ. ਅਸੀਂ ਆਰਾਮ ਨਾਲ ਇਸ ਲਈ ਸੋ ਸਕਦੇ ਹਾਂ ਕਿਉਂਕਿ ਸਾਡੀਆਂ ਸਰਹੱਦਾਂ 'ਤੇ ਸਿਪਾਹੀ ਸਾਡੀ ਰੱਖਿਆ ਕਰ ਰਹੇ ਹਨ. ਦ ਐਕਸਰਪਟਸ ਬਿਲੋ ਡਿਸਕ੍ਰਾਈਬ ਦ ਹੀਰੋਇਕਸ ਆਫ ਸਮ ਆਫ ਦ ਰੈਸੀਪੀਐਂਟਸ ਆਫ ਦਿਸ ਗ੍ਰੇਟ ਓਨਰ. ਦੇ ਲੇਟ ਡਾਊਨ ਦੇਅਰ ਲਾਈਵਸ ਬਟ ਚੇਂਜ ਦ ਕੋਰਸ ਆਫ ਵਾਰ ਥਰੂ ਦੇਅਰ ਗ੍ਰੇਟ ਡਿਸਪਲੇ ਆਫ ਕਰੇਜ ਬਾਈ ਇਨਫਲਿਕਟਿੰਗ ਹੈਵੀ ਲੋਸਿਸ ਅਪੋਨ ਦ ਫੋਜ. ਤਾਂ ਅਸੀਂ ਜੋ ਹੈ ਇਹ ਪਾਠ ਪੜ੍ਹਨਾ ਹੈ ਤਾਂ ਕਿ ਸਾਨੂੰ ਪਤਾ ਲੱਗੇ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਪਰਮਵੀਰ ਚੱਕਰ ਨਾਲ ਸਨਮਾਨਿਤ ਕੀਤਾ ਗਿਆ ਹੈ ਉਹਨਾਂ ਦਾ ਕੀ ਇਤਿਹਾਸ ਰਿਹਾ, ਉਹਨਾਂ ਨੇ ਕੀ ਬਹਾਦਰੀ ਕੀਤੀ, ਤਾਂ ਕਿ ਅਸੀਂ ਆਪਣੀ ਸ਼ਰਧਾ ਦੇ ਫੁੱਲ ਉਹਨਾਂ ਨੂੰ ਪੇਂਟ ਕਰ ਸਕੀਏ. ਸਭ ਤੋਂ ਪਹਿਲਾਂ ਨਾਮ ਹੈ ਮੇਜਰ ਸੋਮਨਾਥ ਸ਼ਰਮਾ. ਹੀ ਵਾਜ਼ ਦ ਫਸਟ ਰਿਸੀਪੀਐਂਟ ਆਫ ਪਰਮਵੀਰ ਚੱਕਰ. ਪਰਮਵੀਰ ਚੱਕਰ ਲੈਣ ਵਾਲੇ ਸਭ ਤੋਂ ਪਹਿਲੇ ਵਿਅਕਤੀ ਸਨ, ਸਭ ਤੋਂ ਪਹਿਲੇ ਸਿਪਾਹੀ ਸਨ. ਦ ਹਾਈਐਸਟ ਇੰਡੀਅਨ ਗੈਲੈਂਟਰੀ ਅਵਾਰਡ ਭਾਰਤ ਦਾ ਸਰਵਉੱਚ ਬਹਾਦਰੀ ਦਾ ਸਨਮਾਨ ਹੈ. ਹੀ ਵਾਜ਼ ਅਵਾਰਡਿਡ ਦ ਮੈਡਲ ਪੋਸਥਮਸਲੀ. ਬੱਚੇ ਪੋਸਥਮਸਲੀ ਮੀਨਸ ਮ੍ਰਿਤਿਊ ਤੋਂ ਬਾਅਦ. ਸੋ ਉਹਨਾਂ ਨੂੰ ਮ੍ਰਿਤਿਊ ਤੋਂ ਬਾਅਦ ਇਹ ਮੈਡਲ ਮਿਲਿਆ ਫੋਰ ਹਿਸ ਬ੍ਰੇਵਰੀ ਇਨ ਕਸ਼ਮੀਰ ਓਪਰੇਸ਼ਨਸ ਇਨ ਨਵੰਬਰ 1947. ਤੁਹਾਨੂੰ ਪਤਾ 1947 'ਚ ਦੇਸ਼ ਜਦੋਂ ਆਜ਼ਾਦ ਹੋਇਆ ਸੀ, ਵੰਡ ਹੋਈ ਸੀ, ਤਾਂ ਆਜ਼ਾਦ ਹੋਣ ਸਾਰ ਇੱਕ ਯੁੱਧ ਹੋਇਆ ਸੀ ਭਾਰਤ ਅਤੇ ਪਾਕਿਸਤਾਨ ਦਾ. ਅਤੇ ਉਸ ਟਾਈਮ ਕਸ਼ਮੀਰ ਦੇ ਓਪਰੇਸ਼ਨਸ ਦੇ ਦੌਰਾਨ ਬਹਾਦਰੀ ਦਾ ਪ੍ਰਦਰਸ਼ਨ ਕਰਦੇ ਹੋਏ ਉਹਨਾਂ ਨੇ ਜੋ ਵੀ ਕਾਰਨਾਮੇ ਕੀਤੇ ਸੀ ਉਸ ਦੇ ਲਈ ਉਹਨਾਂ ਨੂੰ ਮਰਨ ਉਪਰੰਤ ਇਹ ਸਨਮਾਨ ਨਾਲ ਨਵਾਜ਼ਿਆ ਗਿਆ. ਹੀ ਡਾਈਡ ਵਾਈਲ ਵਿਕਟਿੰਗ ਪਾਕਿਸਤਾਨੀ ਇਨਫਿਲਟਰੇਟਰਸ ਐਂਡ ਰੇਜਰਸ ਫਰੋਮ ਸ਼੍ਰੀਨਗਰ ਏਅਰਪੋਰਟ ਡਿਊਰਿੰਗ ਦ ਇੰਡੋ ਪਾਕ ਵਾਰ ਆਫ 1947-48 ਇਨ ਕਸ਼ਮੀਰ. ਹੀ ਬਿਲੋਂਗ ਟੂ ਦ 4th ਕੁਮਾਊਂ ਰੈਜੀਮੈਂਟ. ਸੋ ਉਹ 4th ਕੁਮਾਊਂ ਰੈਜੀਮੈਂਟ ਨਾਲ ਸੰਬੰਧਿਤ ਸਨ. ਅਤੇ ਜਦੋਂ ਹੀ ਭਾਰਤ ਅਤੇ ਪਾਕਿਸਤਾਨ ਦੀ ਲੜਾਈ 1947-48 'ਚ ਹੋਈ ਤਾਂ ਕਸ਼ਮੀਰ ਦੇ ਵਿੱਚ ਉਹ ਇਸ ਲੜਾਈ ਨੂੰ ਲੜਦੇ ਹੋਏ ਉਹਨਾਂ ਨੇ ਬਹੁਤ ਸਾਰੇ ਪਾਕਿਸਤਾਨੀ ਘੁਸਪੈਠੀਆਂ ਨੂੰ ਖਦੇੜਿਆ ਸੀ. ਮੇਜਰ ਸੋਮਨਾਥ ਸ਼ਰਮਾ ਵਾਜ ਬੋਰਨ ਔਨ 31st January 1923 ਐਟ ਡੱਡ ਕਾਂਗੜਾ, ਹਿਮਾਚਲ ਪ੍ਰਦੇਸ਼, ਇੰਡੀਆ. ਹੀ ਕੇਮ ਫਰੋਮ ਅ ਵੈਲ ਨੋਨ ਮਿਲੀਟਰੀ ਫੈਮਿਲੀ. ਹਿਸ ਫਾਦਰ ਮੇਜਰ ਜਨਰਲ ਅਮਰਨਾਥ ਸ਼ਰਮਾ ਵਾਜ ਆਲਸੋ ਮਿਲੀਟਰੀ ਆਫਿਸਰ. ਸੋ ਬੱਚੇ 31 January 1923 ਨੂੰ ਡੱਡ ਕਾਂਗੜਾ ਦੇ ਵਿੱਚ ਹਿਮਾਚਲ ਪ੍ਰਦੇਸ਼ ਭਾਰਤ 'ਚ ਉਹਨਾਂ ਦਾ ਜਨਮ ਹੋਇਆ. ਉਹ ਇੱਕ ਬਹੁਤ ਮੰਨੇ ਪਰਮੰਨੇ ਪਰਿਵਾਰ 'ਚੋਂ ਸਨ ਕਿਉਂਕਿ ਉਹਨਾਂ ਦਾ ਪਰਿਵਾਰ ਹੀ ਮਿਲਟਰੀ ਨਾਲ ਜੁੜਿਆ ਹੋਇਆ ਸੀ. ਉਹਨਾਂ ਦੇ ਪਿਤਾ ਜੀ ਵੀ ਮੇਜਰ ਜਨਰਲ ਸਨ ਜਿਨ੍ਹਾਂ ਦਾ ਨਾਮ ਸੀ ਅਮਰਨਾਥ ਸ਼ਰਮਾ. ਉਹ ਮਿਲਟਰੀ ਦੇ ਵਿੱਚ ਅਫਸਰ ਸਨ. ਹਿਸ ਕੰਪਨੀ ਵਾਜ ਏਅਰਲਿਫਟਿਡ ਟੂ ਸ਼੍ਰੀਨਗਰ ਔਨ 31st October 1947. ਹਿਸ ਰਾਈਟ ਹੈਂਡ ਵਾਜ ਇਨ ਅ ਪਲਾਸਟਰ ਕਾਸਟ ਐਸ ਅ ਰਿਜ਼ਲਟ ਆਫ ਇੰਜਰੀ ਸਸਟੇਨਡ ਇਨ ਦ ਹਾਕੀ ਫੀਲਡ ਪ੍ਰੀਵੀਅਸਲੀ ਬਟ ਇਨਸਿਸਟਿਡ ਔਨ ਬੀਇੰਗ ਵਿਦ ਹਿਸ ਕੰਪਨੀ ਇਨ ਕੋਂਬੈਟ ਐਂਡ ਵਾਜ ਗਿਵਨ ਪਰਮਿਸ਼ਨ ਟੂ ਗੋ. ਤਾਂ ਉਹਨਾਂ ਦੀ ਕੰਪਨੀ ਨੂੰ 31 October 1947 ਨੂੰ ਵਿਮਾਨ ਦੁਆਰਾ ਸ਼੍ਰੀਨਗਰ ਲਿਜਾਇਆ ਗਿਆ. ਉਸ ਸਮੇਂ ਉਹਨਾਂ ਦੇ ਸੱਜੇ ਹੱਥ 'ਤੇ ਪਲਸਤਰ ਲੱਗਿਆ ਹੋਇਆ ਸੀ ਕਿਉਂਕਿ ਹੌਕੀ ਖੇਡਦੇ ਹੋਏ ਉਹਨਾਂ ਨੂੰ ਸੱਟਣ ਲੱਗੀਆਂ ਸਨ. ਪਰ ਉਹਨਾਂ ਨੇ ਕਿਹਾ ਕਿ ਨਹੀਂ, ਮੈਂ ਇਸ ਸਮੇਂ ਆਪਣੀ ਕੰਪਨੀ ਨਾਲ ਰਹਿਣਾ ਚਾਹੁੰਦਾ ਹਾਂ ਅਤੇ ਇਸ ਲੜਾਈ 'ਚ ਯੋਗਦਾਨ ਪਾਉਣਾ ਚਾਹੁੰਦਾ. ਇਸ ਦੀ ਉਹਨਾਂ ਨੂੰ ਪਰਮਿਸ਼ਨ ਮਿਲ ਗਈ, ਆਗਿਆ ਮਿਲ ਗਈ. ਔਨ 3rd November 1947 ਮੇਜਰ ਸੋਮਨਾਥ ਸ਼ਰਮਾਜ਼ ਕੰਪਨੀ ਵਾਜ਼ ਆਰਡਰਡ
On a fighting patrol of Badgam village in the Kashmir Valley, a tribal lashkar of 700 raiders approached Badgam from the direction of Gulmarg. 3 November 1947 ਨੂੰ ਮੇਜਰ ਸੋਮਨਾਥ ਸ਼ਰਮਾ ਆਪਣੀ ਕੰਪਨੀ ਨਾਲ ਬੈਡਗਮ ਪਿੰਡ ਜੋ ਕਿ ਕਸ਼ਮੀਰ ਘਾਟੀ ਵਿੱਚ ਹੈ ਉੱਥੇ ਡਿਊਟੀ 'ਤੇ ਸਨ ਅਤੇ 700 ਘੁਸਪੈਠੀਏ ਗੁਲਮਰਗ ਦੇ ਰਸਤੇ ਤੋਂ ਆ ਗਏ ਦ ਕੰਪਨੀ ਵਾਸ ਸੂਨ ਸਰਾਊਂਡਡ ਬਾਏ ਦ ਐਨੀਮੀ ਫਰੋਮ 3 ਸਾਈਡਸ ਅਤੇ ਉਹਨਾਂ ਦੀ ਇਸ ਟੁਕੜੀ ਨੂੰ ਦੁਸ਼ਮਣ ਨੇ 3 ਪਾਸੇ ਤੋਂ ਘੇਰ ਲਿਆ ਐਂਡ ਸਸਟੇਨਡ ਹੈਵੀ ਕੈਜੁਅਲਿਟੀਜ਼ ਕਾਫੀ ਮੌਤਾਂ ਹੋਣ ਲੱਗੀਆਂ ਕਿਉਂਕਿ ਉੱਥੇ ਮੋਟਾਰ ਬੰਬਾਰਡਮੈਂਟ ਬੰਬ ਮਾਰਨੇ ਸ਼ੁਰੂ ਕਰਤੇ ਉਹਨਾਂ ਘੁਸਪੈਠੀਆਂ ਨੇ ਅੰਡਰ ਹੈਵੀ ਫਾਇਰ ਐਂਡ ਆਊਟ ਨੰਬਰ ਇਟ 7-1 ਸੋਮਨਾਥ ਅਰਸਟ ਹਿਸ ਕੰਪਨੀ ਟੂ ਫਾਈਟ ਬਰੇਵਲੀ ਆਫਨ ਐਕਸਪੋਜ਼ਿੰਗ ਹਿਮਸੈਲਫ ਟੂ ਡੇਂਜਰ ਐਜ਼ ਹੀ ਰੈਨ ਫਰੋਮ ਪੋਸਟ ਟੂ ਪੋਸਟ ਤਾਂ ਇਸ ਗੋਲਾਬਾਰੀ ਦੇ ਵਿੱਚ ਚਾਰੇ ਪਾਸੇ ਅੱਗ ਲੱਗੀ ਹੋਈ ਸੀ ਪਰ ਫਿਰ ਵੀ ਉਹ ਬੜੀ ਬਹਾਦਰੀ ਨਾਲ ਲੜੇ ਅਤੇ ਆਪਣੀ ਕੰਪਨੀ ਨੂੰ ਵੀ ਲੜਨ ਲਈ ਕਹਿੰਦੇ ਰਹੇ ਅਤੇ ਉਹ ਖੁਦ ਇੱਕ ਪੋਸਟ ਤੋਂ ਦੂਸਰੀ ਪੋਸਟ ਤੱਕ ਆਪਣੇ ਆਪ ਨੂੰ ਮੁਸੀਬਤ ਦੇ ਸਾਹਮਣੇ ਕਰਦੇ ਹੋਏ ਭੱਜਦੇ ਰਹੇ ਵੈਨ ਹੈਵੀ ਕੈਜੁਅਲਿਟੀਜ਼ ਐਡਵਰਸਲੀ ਅਫੈਕਟਡ ਦ ਫਾਇਰਿੰਗ ਪਾਵਰ ਇਨ ਹਿਸ ਕੰਪਨੀ ਮੇਜਰ ਸੋਮਨਾਥ ਸ਼ਰਮਾ ਵਿਦ ਹਿਸ ਰਾਈਟ ਹੈਂਡ ਇਨ ਪਲਾਸਟਰ ਟੁੱਕ ਅਪੋਨ ਹਿਮਸੈਲਫ ਦ ਟਾਸਕ ਆਫ ਫਾਇਲਿੰਗ ਦ ਮੈਗਜ਼ੀਨਸ ਐਂਡ ਇਸ਼ੂਇੰਗ ਦੈਮ ਟੂ ਮੈਨ ਓਪਰੇਟਿੰਗ ਲਾਈਟ ਮਸ਼ੀਨ ਗਨਸ ਜਦੋਂ ਉਹਨਾਂ ਦੇ ਕਾਫੀ ਸਾਰੇ ਸਾਥੀ ਮਾਰੇ ਗਏ ਅਤੇ ਕੋਈ ਮਸ਼ੀਨ ਗਨ ਦੇ ਵਿੱਚ ਮੈਗਜ਼ੀਨਸ ਭਰਨ ਵਾਲਾ ਵੀ ਨਹੀਂ ਰਿਹਾ ਗੋਲੀਆਂ ਪਾਉਣ ਵਾਲਾ ਵੀ ਨਹੀਂ ਰਿਹਾ ਤਾਂ ਉਹਨਾਂ ਨੇ ਕੀ ਕੀਤਾ ਕਿ ਉਹ ਮੈਗਜ਼ੀਨਸ ਖੁਦ ਹੀ ਭਰ ਕੇ ਆਪਣੇ ਸਾਥੀਆਂ ਨੂੰ ਦੇਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਮਸ਼ੀਨ ਗਨਾਂ ਚੱਲਦੀਆਂ ਰੱਖੀਆਂ ਜਦੋਂ ਕਿ ਉਹਨਾਂ ਦਾ ਇੱਕ ਹੱਥ ਉਸ ਸਮੇਂ ਪਲਸਤਰ ਵਿੱਚ ਸੀ ਵਾਈਲ ਹੀ ਵਾਜ਼ ਬਿਜ਼ੀ ਫਾਈਟਿੰਗ ਦ ਐਨੀਮੀ ਅ ਮੋਰਟਾਰ ਸ਼ੈਲ ਐਕਸਪਲੋਡਿਡ ਔਨ ਦ ਐਮੀਨੀਸ਼ਨ ਨੀਅਰ ਹਿਮ ਹਿਸ ਲਾਸਟ ਮੈਸੇਜ ਟੂ ਬ੍ਰਿਗੇਡ ਹੈਡਕੁਆਟਰ ਬਿਫੋਰ ਹੀ ਵਾਜ਼ ਕਿਲਡ ਵਾਜ਼ ਦ ਐਨੀਮੀਜ਼ ਆਰ ਓਨਲੀ 50 ਯਾਰਸ ਫਰੋਮ ਅਸ ਵੀ ਆਰ ਅੰਡਰ ਡਿਵੈਸਟੇਟਿੰਗ ਫਾਇਰ ਆਈ ਸ਼ੈਲ ਨੋਟ ਵਿਦਡਰਾਅ ਐਨ ਇੰਚ ਬਟ ਵਿਲ ਫਾਈਟ ਟੂ ਅਵਰ ਲਾਸਟ ਮੈਨ ਐਂਡ ਅਵਰ ਲਾਸਟ ਰਾਊਂਡ ਤਾਂ ਉਹ ਦੁਸ਼ਮਣ ਨਾਲ ਲੜਨ 'ਚ ਵਿਅਸਤ ਸਨ ਉਹਨਾਂ ਦੇ ਪਿੱਛੇ ਅਸਲਾ ਬਾਰੂਦ ਪਿਆ ਸੀ ਅਚਾਨਕ ਇੱਕ ਬੋਮ ਆਇਆ ਅਤੇ ਉਸ ਅਸਲੇ ਬਾਰੂਦ 'ਤੇ ਫਟ ਗਿਆ ਔਰ ਆਪਣੇ ਹੈੱਡਕੁਆਟਰ ਨੂੰ ਉਹਨਾਂ ਦਾ ਆਖਰੀ ਸੁਨੇਹਾਏ ਸੀ ਦੁਸ਼ਮਣ ਸਿਰਫ ਸਾਡੇ ਤੋਂ 50 ਗਜ਼ ਦੀ ਦੂਰੀ 'ਤੇ ਹੈ ਅਤੇ ਅਸੀਂ ਇੱਕ ਬਹੁਤ ਹੀ ਖਤਰਨਾਕ ਅੱਗ ਵਿੱਚ ਘਿਰੇ ਹੋਏ ਹਾਂ ਅਸੀਂ ਇੱਕ ਵੀ ਇੰਚ ਪਿੱਛੇ ਨਹੀਂ ਹਟਾਂਗੇ ਅਤੇ ਆਖਰੀ ਸਾਹ ਤੱਕ ਆਖਰੀ ਸਮੇਂ ਤੱਕ ਆਖਰੀ ਇਨਸਾਨ ਤੱਕ ਅਸੀਂ ਲੜਦੇ ਰਹਾਂਗੇ ਬਾਏ ਦ ਟਾਈਮ ਆਫ ਰਿਲੀਫ ਕੰਪਨੀ ਆਫ ਫਸਟ ਬਟਾਲੀਅਨ ਕੁਮਾਊਂ ਰੈਜੀਮੈਂਟ ਰੀਚਡ ਬੈਡਗਮ ਦ ਪੋਜੀਸ਼ਨ ਹੈਡ ਬੀਨ ਓਵਰਰਨ ਤਾਂ ਫਸਟ ਬਟਾਲੀਅਨ ਕੁਮਾਊਂ ਰੈਜੀਮੈਂਟ ਦੀ ਜਿਹੜੀ ਹੈ ਉਹ ਪਹੁੰਚਦੇ ਉਹਨਾਂ ਨੇ ਰਿਲੀਫ ਕੰਪਨੀ ਸੀ ਜਿਹੜੀ ਉੱਥੇ ਪਹੁੰਚ ਗਈ ਹਾਵਰ ਦ 200 ਕੈਜੁਅਲਿਟੀਜ਼ ਸਫਰਡ ਬਾਏ ਦ ਐਨੀਮੀ ਮੇਡ ਦੈਮ ਲੂਜ਼ ਦੇਅਰ ਇੰਪੈਚਸ ਟੂ ਐਡਵਾਂਸ ਲੇਕਿਨ 200 ਮੌਤਾਂ ਹੋਣ ਨਾਲ ਇਸ ਲੜਾਈ ਨੂੰ ਹਾਰੇ ਜ਼ਰੂਰ ਦ ਇੰਡੀਅਨ ਟਰੂਪਸ ਇਨ ਦ ਮੀਨ ਟਾਈਮ ਫਲੂ ਇਨ ਟੂ ਸ਼੍ਰੀਨਗਰ ਏਅਰਫੀਲਡ ਐਂਡ ਬਲੋਕਡ ਆਲ ਰੂਟਸ ਟੂ ਸ਼੍ਰੀਨਗਰ ਸੋ ਭਾਰਤ ਦੀ ਜਿਹੜੀ ਟੁਕੜੀ ਸੀ ਉਹ ਸ਼੍ਰੀਨਗਰ ਗਈ ਫਟਾਫਟ ਅਤੇ ਉੱਥੇ ਜਾ ਕੇ ਸਾਰੇ ਰਸਤੇ ਬੰਦ ਕਰ ਦਿੱਤੇ ਗਏ ਸ਼੍ਰੀਨਗਰ ਦੇ ਇਨ ਦਿਸ ਮੈਨਰ ਸੋਮਨਾਥ ਸ਼ਰਮਾ ਪ੍ਰੀਵੈਂਟਿਡ ਦ ਫਾਲ ਆਫ ਸ਼੍ਰੀਨਗਰ ਇਸ ਤਰ੍ਹਾਂ ਸੋਮਨਾਥ ਸ਼ਰਮਾ ਜੀ ਨੇ ਸ਼੍ਰੀਨਗਰ ਨੂੰ ਸਾਡੇ ਹੱਥੋਂ ਜਾਣ ਲਈ ਬਚਾਇਆ ਜੇ ਉਸ ਸਮੇਂ ਉਹ ਇਸ ਬਹਾਦਰੀ ਦਾ ਪ੍ਰਦਰਸ਼ਨ ਨਾ ਕਰਦੇ ਤਾਂ ਅੱਜ ਸ਼੍ਰੀਨਗਰ ਪਾਕਿਸਤਾਨ ਦਾ ਹਿੱਸਾ ਹੋਣਾ ਸੀ ਸੋ ਅਸੀਂ ਉਹਨਾਂ ਦੀ ਇਸ ਕੁਰਬਾਨੀ ਨੂੰ ਸਲਾਮ ਕਰਦੇ ਹਾਂ ਨੈਕਸਟ ਇਜ਼ ਲੈਫਟੀਨੈਂਟ ਕਰਨਲ ਧੰਨ ਸਿੰਘ ਥਾਪਾ PVC was an Indian Army major in 1st Battalion. So, Tan Singh Thapa nu vi Paramveer Chakra milya. Oh, Indian Army de vich major san 1st Battalion de vich 8th Gorkha Rifle Regiment. Unna di regiment da naam si. He was commissioned on 28th August 1949. De vich unna nu utthe lagaya gaya. At 6 on 20 October 1962, the Chinese opened a barrage of artillery and mortar fire over Sirujap, one post near the Chushul Airport in Ladakh. Ladakh de Chushul Airport te nede ik post si. Utthe achanak bombari China ne karni shuru kar ditti. Gal hai 20 October 1962 di, 6 vaje di. The shelling continued till 8:30.
6 ਵਜੇ ਤੋਂ ਲੈ ਕੇ 8:30 ਵਜੇ ਤੱਕ ਉੱਥੇ ਲਗਾਤਾਰ ਬੰਬਾਰੀ ਹੁੰਦੀ ਰਹੀ ਐਂਡ ਦ ਹੋਲ ਏਰੀਆ ਵਾਸ ਸੈਟ ਅਬਲੇਜ਼ ਤੇ ਪੂਰੇ ਇਲਾਕੇ 'ਚ ਅੱਗ ਲੱਗ ਗਈ ਸੈਟ ਅਬਲੇਜ਼ ਮੀਨ ਅੱਗ ਲੱਗ ਜਾਣਾ ਸਮ ਸ਼ੈਲਸ ਫੈਲ ਔਨ ਦ ਕਮਾਂਡ ਪੋਸਟ ਐਂਡ ਡੈਮੇਜ ਦ ਵਾਇਰਲੈਸ ਸੈਟ ਕੁਝ ਸੀ ਜਿਹੜੇ ਬੌਂਬ ਉਹ ਉੱਥੇ ਗਿਰੇ ਪੋਸਟਾਂ ਉੱਤੇ ਅਤੇ ਉਸ ਦੇ ਨਾਲ ਬਹੁਤ ਸਾਰੇ ਵਾਇਰਲੈਸ ਦਾ ਵੀ ਨੁਕਸਾਨ ਹੋ ਗਿਆ ਜਿਸ ਦੇ ਨਾਲ ਉਹ ਜਾਣਕਾਰੀ ਆਪਸ ਦੇ ਵਿੱਚ ਸਾਂਝੀ ਕਰਦੇ ਸਨ ਦਿਸ ਪੁੱਟ ਦ ਪੋਸਟ ਆਊਟ ਆਫ ਕਮਿਊਨੀਕੇਸ਼ਨ ਇਸ ਤਰ੍ਹਾਂ ਉਸ ਪੋਸਟ ਦਾ ਸੰਪਰਕ ਸਾਰਿਆਂ ਨਾਲੋਂ ਟੁੱਟ ਗਿਆ ਦ ਚਾਈਨੀਜ਼ ਦੈਨ ਅਟੈਕਡ ਇਨ ਓਵਰਵੈਲਮਿੰਗ ਨੰਬਰਸ ਮੇਜਰ ਥਾਪਾ ਐਂਡ ਹਿਸ ਮੈਨ ਰਿਪਲਸਡ ਦ ਅਟੈਕ ਐਂਡ ਇਨਫਲਿਕਟਿੰਗ ਹੈਵੀ ਕੈਸ਼ੁਅਲਿਟੀਜ਼ ਔਨ ਦ ਐਨੀਮੀ ਚੀਨੀਆਂ ਨੇ ਸਾਰੇ ਪਾਸਿਓਂ ਹਮਲਾ ਕਰਤਾ ਮੇਜਰ ਸਾਹਿਬ ਆਪਣੇ ਬੰਦਿਆਂ ਦੇ ਨਾਲ ਉੱਥੇ ਉਸ ਅਟੈਕ ਦਾ ਸਾਹਮਣਾ ਕਰਦੇ ਰਹੇ ਕਾਫੀ ਮੌਤਾਂ ਦੁਸ਼ਮਣ ਦੇ ਖੇਮੇ ਵਿੱਚ ਹੋਈਆਂ ਦ ਚਾਈਨੀਜ਼ ਮਾਊਂਟਿਡ ਅਨਦਰ ਅਟੈਕ ਇਨ ਗ੍ਰੇਟਰ ਨੰਬਰਸ ਆਫਟਰ ਸ਼ੈਲਿੰਗ ਦ ਏਰੀਆ ਵਿਦ ਆਰਟਿਲਰੀ ਐਂਡ ਮੋਰਟਾਰ ਫਾਇਰ ਅਤੇ ਜਦੋਂ ਚੀਨੀ ਫੌਜੀਆਂ ਨੂੰ ਖਦੇੜਿਆ ਜਾ ਰਿਹਾ ਸੀ ਉਹ ਹੋਰ ਜ਼ਿਆਦਾ ਤਾਦਾਦ ਵਿੱਚ ਉੱਥੇ ਆਉਣੇ ਸ਼ੁਰੂ ਹੋ ਗਏ ਅਤੇ ਹੋਰ ਜ਼ਿਆਦਾ ਹਮਲੇ ਅਤੇ ਬੰਬਾਰੀ ਉਹਨਾਂ ਨੇ ਸ਼ੁਰੂ ਕਰ ਦਿੱਤੀ ਮੇਜਰ ਥਾਪਾ ਵਾਂਸ ਅਗੇਨ ਰਿਪਲਸ ਦ ਅਟੈਕ ਇੱਕ ਵਾਰ ਫਿਰ ਮੇਜਰ ਥਾਪਾ ਨੇ ਆਪਣੀ ਫੌਜ ਨਾਲ ਮਿਲ ਕੇ ਉਹਨਾਂ ਨੂੰ ਖਦੇੜ ਦਿੱਤਾ ਇਨਫਲਿਕਟਿੰਗ ਹੈਵੀ ਲੋਸਿਸ ਔਨ ਦ ਚਾਈਨੀਜ਼ ਇਸ ਦੇ ਵਿੱਚ ਚੀਨੀ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਅ ਸ਼ੋਰਟ ਵਾਈਲ ਲੇਟਰ ਅ ਥਰਡ ਚਾਈਨੀਜ਼ ਅਟੈਕ ਨਾਲ ਦੀ ਨਾਲ ਤੀਜਾ ਹਮਲਾ ਚੀਨੀਆਂ ਵੱਲੋਂ ਕੀਤਾ ਗਿਆ ਇੰਕਲੂਡਿਡ ਟੈਂਕਸ ਇਨ ਸਪੋਰਟ ਆਫ ਦ ਇਨਫੈਂਟਰੀ ਹੁਣ ਉਹ ਟੈਂਕ ਲੈ ਕੇ ਆਏ ਦ ਡਿਫੈਂਡਰਸ ਵਰ ਵੀਕਨਡ ਬਾਏ ਦ ਕੈਜੂਐਲਿਟੀ ਸਫਰਡ ਇਨ ਅਰਲੀਅਰ ਅਟੈਕਸ ਹੁਣ ਕਿਉਂਕਿ ਅਸੀਂ ਦੋ ਹਮਲੇ ਪਹਿਲਾਂ ਹੀ ਦੇਖ ਚੁੱਕੇ ਸੀ ਦੋ ਹਮਲਿਆਂ ਨਾਲ ਪਹਿਲਾਂ ਹੀ ਉਹਨਾਂ ਦਾ ਮੁਕਾਬਲਾ ਕਰ ਚੁੱਕੇ ਸੀ ਸੋ ਸਾਡੇ ਵਾਲੇ ਪਾਸੇ ਵੀ ਮੌਤਾਂ ਹੋ ਚੁੱਕੀਆਂ ਸਨ ਅਤੇ ਕਾਫੀ ਨੁਕਸਾਨ ਹੋ ਚੁੱਕਿਆ ਸੀ ਬਟ ਹੈਲਡ ਆਊਟ ਵਾਇਲ ਦ ਐਮੂਨੀਸ਼ਨ ਲਾਸਟਿਡ ਲੇਕਿਨ ਫਿਰ ਵੀ ਸਾਡੀ ਫੌਜ ਉਦੋਂ ਤੱਕ ਲੜਦੀ ਰਹੀ ਜਦੋਂ ਤੱਕ ਅਸਲਾ ਰਿਹਾ ਐਮੂਨੀਸ਼ਨ ਮੀਨਸ ਅਸਲਾ ਵੈਨ ਦ ਚਾਈਨੀਜ਼ ਫਾਈਨਲੀ ਓਵਰਰੈਨ ਦ ਪੋਸਟ ਮੇਜਰ ਥਾਪਾ ਜੰਪਡ ਆਊਟ ਆਫ ਹਿਸ ਟ੍ਰੈਂਚ ਐਂਡ ਕਿਲਡ ਮੈਨੀ ਇੰਟਰੂਡਰਸ ਇਨ ਹੈਂਡ ਟੂ ਹੈਂਡ ਫਾਈਟਿੰਗ ਜਦੋਂ ਉੱਥੋਂ ਆਰਮੀ ਭੱਜ ਗਈ ਹਾਰ ਕੇ ਤਾਂ ਮੇਜਰ ਥਾਪਾ ਛਾਲ ਮਾਰ ਕੇ ਵਿਚਕਾਰ ਆ ਗਏ ਮੈਦਾਨ ਦੇ ਅਤੇ ਉਹਨਾਂ ਨੇ ਹੱਥਾਂ ਨਾਲ ਵੀ ਲੜਾਈ ਕੀਤੀ ਦੁਸ਼ਮਣਾਂ ਨਾਲ ਹੀ ਵਾਜ ਇਵੈਂਚੁਅਲੀ ਓਵਰਪਾਵਰਡ ਐਂਡ ਕੈਪਚਰਡ ਉਹਨਾਂ ਨੂੰ ਅੰਤ ਦੇ ਵਿੱਚ ਫੜ ਲਿਆ ਗਿਆ ਮੇਜਰ ਥਾਪਾ ਹੂ ਵਾਜ਼ ਅਵਾਰਡਿਡ ਦ ਪਰਮਵੀਰ ਚੱਕਰ ਵਾਜ਼ ਬਿਲੀਵਡ ਟੂ ਹੈਵ ਬੀਨ ਕਿਲਡ ਇਨ ਦਿਸ ਐਂਗੇਜਮੈਂਟ ਇਹ ਮੰਨਿਆ ਜਾਂਦਾ ਸੀ ਕਿ ਮੇਜਰ ਥਾਪਾ ਇਸ ਲੜਾਈ ਵਿੱਚ ਸ਼ਹੀਦ ਹੋ ਗਏ ਬਟ ਹੀ ਵਾਜ਼ ਲੇਟਰ ਡਿਸਕਵਰਡ ਟੂ ਹੈਵ ਬੀਨ ਟੇਕਨ ਪ੍ਰਿਜ਼ਨਰ ਲੇਕਿਨ ਬਾਅਦ 'ਚੋਂ ਬਹੁਤ ਦੇਰ ਬਾਅਦ ਪਤਾ ਲੱਗਿਆ ਕਿ ਉਹਨਾਂ ਨੂੰ ਤਾਂ ਕੈਦੀ ਬਣਾ ਲਿਆ ਗਿਆ ਸੀ ਆਫਟਰ ਹਿਸ ਰਿਲੀਜ਼ ਫਰੋਮ ਦ POW ਕੈਂਪ He resumed his military career ਔਰ ਜਦੋਂ ਉਹ ਉੱਥੋਂ ਛੁੱਟ ਕੇ ਆਏ ਉਹਨਾਂ ਨੇ ਦੁਬਾਰਾ ਫਿਰ ਮਿਲਟਰੀ ਕਰੀਅਰ ਜੁਆਇਨ ਕਰ ਲਿਆ ਕਿੰਨੀ ਬਹਾਦਰੀ ਦੀ ਗੱਲ ਹੈ ਹੀ ਰਿਟਾਇਰਡ ਐਜ਼ ਲੈਫਟੀਨੈਂਟ ਕਰਨਲ ਐਂਡ ਡਾਇਡ ਇਨ ਸਪਟੈਂਬਰ 2005 ਲੈਫਟੀਨੈਂਟ ਕਰਨਲ ਦੇ ਪਦ ਤੋਂ ਰਿਟਾਇਰ ਹੋਏ ਅਤੇ ਸਤੰਬਰ 2005 ਦੇ ਵਿੱਚ ਉਹਨਾਂ ਦੀ ਮ੍ਰਿਤਿਊ ਹੋਈ ਮੇਜਰ ਥਾਪਾ ਸਕੂਲ ਖਰੇਜ ਕੰਸਪੀਕੁਅਸ ਫਾਈਟਿੰਗ ਕੁਆਲਿਟੀਜ਼ ਐਂਡ ਲੀਡਰਸ਼ਿਪ ਵਰ ਇਨ ਦ ਹਾਈਐਸਟ ਟ੍ਰੈਡੀਸ਼ਨਸ ਆਫ ਅਵਰ ਆਰਮੀ ਮੇਜਰ ਧੰਨ ਸਿੰਘ ਥਾਪਾ ਨੇ ਜੋ ਸ਼ਾਂਤੀ ਨਾਲ ਹੌਸਲਾ ਵਿਖਾਇਆ ਅਤੇ ਲਗਾਤਾਰ ਲੜਨਾ ਜਾਰੀ ਰੱਖਿਆ ਅਤੇ ਆਪਣੀ ਟੀਮ ਦੇ ਲਈ ਬਹੁਤ ਵਧੀਆ ਅਗਵਾਈ ਵੀ ਕੀਤੀ ਇਸ ਦੇ ਲਈ ਭਾਰਤੀ ਫੌਜ ਦੀ ਇੱਕ ਬਹੁਤ ਵਧੀਆ ਮਿਸਾਲ ਉਹਨਾਂ ਨੇ ਇੱਕ ਕਾਇਮ ਕੀਤੀ ਉਹਨਾਂ ਨੇ ਰਿਵਾਜ਼ ਪੈਦਾ ਕੀਤਾ ਸਾਡੀ ਫੌਜ ਲਈ ਕਿ ਸਾਡੀ ਫੌਜ ਇੱਕ ਬਹਾਦਰ ਫੌਜ ਵੱਲੋਂ ਜਾਣੀ ਜਾਂਦੀ ਹੈ ਨੈਕਸਟ ਇਜ਼ ਹਵਲਦਾਰ ਅਬਦੁਲ ਹਮੀਦ ਹੀ ਵਾਜ਼ ਅ ਸੋਲਜਰ ਇਨ ਦ 4th ਬਟਾਲੀਅਨ ਦ ਗ੍ਰੇਨੇਡੀਅਰਸ ਆਫ ਦ ਇੰਡੀਅਨ ਆਰਮੀ ਹੂ ਡਾਇਡ ਇਨ ਦ ਖੇਮਕਰਨ ਸੈਕਟਰ ਡਿਊਰਿੰਗ ਦ ਇੰਡੋ ਪਾਕ ਵਾਰ ਆਫ 1965 ਅਬਦੁਲ ਹਮੀਦ ਜੀ ਦਾ ਨਾਮ ਵੀ ਤੁਸੀਂ ਸਾਰਿਆਂ ਨੇ ਸੁਣਿਆ ਹੋਏਗਾ ਹਵਲਦਾਰ ਅਬਦੁਲ ਹਮੀਦ ਉਹ 4th ਬਟਾਲੀਅਨ ਦੇ ਵਿੱਚ ਸਿਪਾਹੀ ਸਨ ਇਹ ਕਿਹੜੇ ਸੀ ਜਿਹੜੇ ਕਿ ਗ੍ਰੇਨੇਡ ਚਲਾਉਂਦੇ ਸਨ ਗ੍ਰੇਨੇਡੀਅਰਸ ਭਾਰਤੀ ਫੌਜ ਦੇ ਗ੍ਰੇਨੇਡੀਅਰਸ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਖੇਮਕਰਨ ਸੈਕਟਰ ਭਾਰਤ ਅਤੇ ਪਾਕਿਸਤਾਨ ਦੇ ਯੁੱਧ ਵਿੱਚ 1965 ਵਿੱਚ ਹੀ ਵਾਜ਼ ਦ ਪੋਸਥਮਸ ਰਿਸੀਪੀਐਂਟ ਆਫ ਦ ਰਿਪਬਲਿਕ ਆਫ ਇੰਡੀਆਜ਼ ਹਾਈਐਸਟ ਮਿਲਟਰੀ ਡੈਕੋਰੇਸ਼ਨ ਦ ਪਰਮਵੀਰ ਚੱਕਰ ਅਤੇ ਉਹਨਾਂ ਨੂੰ ਵੀ ਮਰਨ ਉਪਰੰਤ
परमवीर चक्र वर्गे विशेष सम्मान नाल नवाजा गया क्योंकि उन्होंने भी भारत लिए बहुत ही बहादुरी भरे कारनामे किए सन। अब्दुल हमीद वॉज बॉर्न इन अ पुअर दर्जी फैमिली इन धर्मपुर विलेज ऑफ गाजीपुर डिस्ट्रिक्ट ऑफ उत्तर प्रदेश ऑन July 1, 1933। 1 जुलाई 1933 नू अब्दुल हमीद का जन्म एक गरीब दर्जी परिवार च होया जो कि धर्मपुर के विच रहिंदे सन ते इह गाजीपुर जिले सी उत्तर प्रदेश के। अब्दुल हमीद वॉज एनरोल्ड इन टू द ग्रेनेडियर्स इनफेंट्री रेजिमेंट इन 1954। उन्होंने इस शामिल किया गया 1954 दे विच ग्रेनेडियर रेजिमेंट दे विच ड्यूरिंग द साइनो इंडियन वॉर ऑफ 1962। हामिद्स बटालियन वॉज पार्ट ऑफ 7th इनफेंट्री ब्रिगेड कमांडेड बाय ब्रिगेडियर जॉन दलवी। उन्हों की बटालियन नू सिनो इंडियन वॉर दे विच ब्रिगेडियर जॉन दलवी की अगुवाई हेठ इस फौज शामिल होने का मौका मिलिया। इट पार्टिसिपेटेड इन द बैटल ऑफ नमका चू अगेंस्ट द चाइनीज। हुन फिर लड़ाई चाइना के खिलाफ सी अते इस लड़ाई दे विच उन्होंने अपनी बहादुरी का प्रदर्शन करने का मौका मिलिया जो कि नमका चू की लड़ाई मनी जाती है। इन 1965 इंडो पाक वॉर अब्दुल हमीद वॉज पोस्टिड इन द खेमकरन भीखीविंड सैक्टर इन पंजाब। 1965 जदों भारत पाकिस्तान की लड़ाई हुई तो अब्दुल हमीद नू खेमकरन सैक्टर भीखीविंड विखे पंजाब च भेजा गया। सक्सैसफुल एक्शनज बाय इंडियन आर्मी आर्मरी आर्टलरी एंड इनफेंट्री एंटी टैंक एक्शन सच एज दोज ऑफ अब्दुल हमीद टार्निश्ड रेपुटेशन ऑफ द M48 पैटर्न टैंक्स। की सी उस समय बड़े मशहूर पैटर्न टैंक सी M48 ते उन्ना पैटर्न टैंक्स नू पाकिस्तान दिया नू मार गिराया सी अब्दुल हमीद ते उन्ना दे साथियां ने। उन्हां ने बहुत ही बहादुरी नाल इस वॉर दे विच हिस्सा लिया ते कई टैंक मार गिरान सफलता हासिल कीती। एट 08 आवर्स ऑन 10 सितंबर 1965 पाकिस्तान फोर्सेस लॉन्च्ड एन अटैक विद द रेजिमेंट ऑफ पैटर्न टैंक्स ऑन अ वाइटल एरिया अहेड ऑफ विलेज चीमा इन भीखीविंड रोड इन द खेमकरन सैक्टर। तो 10 सितंबर 1965 की गल है 8 बजे पाकिस्तान दिया फौजा ने हमला कर दिता पैटर्न टैंक्स के नाल भीखीविंड सैक्टर विखे तो ये गल है चीमे पिंड की। The enemy tanks penetrated the forward position by 9 hours. Realizing this grave situation, company quartermaster Havaldar Abdul Hamid, who was a commander of an RCL gun detachment, moved out a flanking position in his gun mounted on a jeep under intense enemy shelling and tank fire. The enemy tanks penetrated the situation and there was heavy firing. तो अब्दुल हमीद जी ने उस समय मोर्चा संभालिया जो चारे पासों दुश्मन ने हमला करता क्योंकि दुश्मन हमला करता आ रहा सी ते बहुत अंदर तक घुसपैठ कर चुका सी। उदो अब्दुल हमीद जी ने एक टैंक लिया उस दे नाल एक मशीन गन लगा ली ते उन्होंने अपने आप नू युद्ध दे विच भेज दिता अगे जाके सामना करना शुरू कर दिता। इस समय दुश्मन चारे पास्यों इंटेंस एनिमी शेलिंग एंड टैंक फायर बहुत ज़्यादा गोलीबारी हो रही सी अते जो टैंक सी वो उड़ाए जा रहे सी। टेकिंग एन एडवांटेजियस पोजिशन ही नॉक्ड आउट द लीडिंग एनिमी टैंक एंड देन स्विफ्टली चेंजिंग हिज पोजिशन ही सेंट अनदर टैंक अप इन फ्लेम्स। उन्होंने बड़ी ही चुस्ती दे नाल दुश्मनों का एक टैंक गिरा दिता अते ये उन्हों का मेन खास टैंक सी। उस तो बाद उन्होंने दुश्मन का एक होर टैंक गिरा दिता।
ਬਿਲਕੁਲ ਹੀ ਤਬਾਹ ਕਰ ਦਿੱਤਾ, ਅੱਗ ਲਾ ਦਿੱਤੀ, ਅਤੇ ਇਸ ਸਮੇਂ ਉਹਨਾਂ ਨੇ ਬੜੀ ਸਵਿਫਟਲੀ ਤੇਜ਼ੀ ਨਾਲ ਐਕਸ਼ਨ ਲਿਆ। ਬਾਈ ਦਿਸ ਟਾਈਮ ਦ ਐਨੀਮੀ ਟੈਂਕਸ ਇਨ ਦ ਏਰੀਆ ਸਪੋਟਡ ਹਿਮ ਐਂਡ ਬਰੋਟ ਹਿਸ ਜੀਪ ਅੰਡਰ ਕੰਸਨਟ੍ਰੇਟਡ ਮਸ਼ੀਨ ਗਨ ਐਂਡ ਹਾਈ ਐਕਸਪਲੋਸਿਵ ਫਾਇਰ। ਇੰਨੀ ਦੇਰ ਦੇ ਵਿੱਚ ਦੁਸ਼ਮਣਾਂ ਨੇ ਅੰਦਾਜ਼ਾ ਲਗਾ ਲਿਆ ਕਿ ਇਸ ਜੀਪ ਦੇ ਵਿੱਚ ਕੋਈ ਫਾਈਟਰ ਹੈ ਜੋ ਕਿ ਸਾਨੂੰ ਬਹੁਤ ਜ਼ਿਆਦਾ ਮੁਕਾਬਲਾ ਕਰ ਰਿਹਾ ਹੈ, ਅਤੇ ਉਹਨਾਂ ਨੇ ਉਸ ਦੇ ਉੱਤੇ ਹੀ ਆਪਣਾ ਧਿਆਨ ਲਾ ਲਿਆ। ਅਤੇ ਉਹਨਾਂ ਦੀ ਜੀਪ ਨੂੰ ਘੇਰ ਲਿੱਤਾ ਗਿਆ, ਅਤੇ ਜੀਪ ਦੇ ਆਲੇ ਦੁਆਲੇ ਅੱਗ ਹੀ ਅੱਗ ਲੱਗ ਚੁੱਕੀ ਸੀ, ਵਿਸਫੋਟ ਹੀ ਵਿਸਫੋਟ ਸਨ। ਅਨਡੈਟਰਡ ਹਵਲਦਾਰ ਅਬਦੁਲ ਹਮੀਦ ਕੈਪਟ ਔਨ ਫਾਇਰਿੰਗ ਔਨ ਯੈਟ ਅਨਦਰ ਐਨੀਮੀ ਟੈਂਕ ਵਿਦ ਹਿਜ਼ ਰਿਕੋਇਲਸ ਗਨ। ਉਹਨਾਂ ਨੇ ਬਹਾਦਰੀ ਨਾਲ ਲੜਦੇ ਹੋਏ ਬਿਨਾਂ ਘਬਰਾਏ ਇੱਕ ਹੋਰ ਟੈਂਕ ਦੁਸ਼ਮਣ ਦਾ ਗਿਰਾ ਦਿੱਤਾ। ਵਾਇਲ ਡੂਇੰਗ ਸੋ ਹੀ ਵਾਜ਼ ਮੋਰਟਲੀ ਵੂਨਡਡ ਬਾਈ ਐਨ ਐਨੀਮੀ ਹਾਈ ਐਕਸਪਲੋਸਿਵ ਸ਼ੈਲ। ਅਤੇ ਇਸ ਬਹਾਦਰੀ ਦਾ ਪ੍ਰਦਰਸ਼ਨ ਕਰਦੇ ਹੋਏ ਇੱਕ ਬਹੁਤ ਵੱਡੇ ਵਿਸਫੋਟ ਦੇ ਵਿੱਚ ਉਹਨਾਂ ਦਾ ਬਹੁਤ ਨੁਕਸਾਨ ਹੋਇਆ, ਅਤੇ ਉਹਨਾਂ ਨੇ ਅਖੀਰ ਸ਼ਹੀਦੀ ਪ੍ਰਾਪਤ ਕੀਤੀ। ਹਵਲਦਾਰ ਅਬਦੁਲ ਹਮੀਦ ਬਰੇਵ ਐਕਸ਼ਨ ਇੰਸਪਾਇਰਡ ਦ ਕਾਮਰੇਡਸ ਟੂ ਪੁੱਟ ਅਪ ਅ ਗੈਲੈਂਟ ਫਾਈਟ ਐਂਡ ਟੂ ਬੀਟ ਬੈਕ ਦ ਹੈਵੀ ਟੈਂਕ ਅਸੋਲਟ ਬਾਏ ਦ ਐਨੀਮੀ। ਉਹਨਾਂ ਦੀ ਬਹਾਦਰੀ ਨੂੰ ਦੇਖਦੇ ਹੋਏ ਉਹਨਾਂ ਦੇ ਸਾਥੀਆਂ ਨੇ ਬਹੁਤ ਜੰਮ ਕੇ ਲੜਾਈ ਕੀਤੀ, ਹੌਸਲੇ ਨਾਲ ਲੜਾਈ ਕੀਤੀ, ਅਤੇ ਦੁਸ਼ਮਣ ਨੂੰ ਖਦੇੜਿਆ। ਹਿਜ਼ ਕੰਪਲੀਟ ਡਿਸਰੀਗਾਰਡ ਆਫ ਹਿਜ਼ ਪਰਸਨਲ ਸੇਫਟੀ ਡਿਊਰਿੰਗ ਦ ਓਪਰੇਸ਼ਨ ਐਂਡ ਹਿਜ਼ ਸਸਟੇਨਡ ਐਕਟਸ ਆਫ ਬਰੇਵਰੀ ਇਨ ਦ ਫੇਸ ਆਫ ਕੋਂਸਟੈਂਟ ਐਨੀਮੀ ਫਾਇਰ ਵਾਜ਼ ਅ ਸ਼ਾਈਨਿੰਗ ਐਗਜ਼ਾਮਪਲ ਨੋਟ ਓਨਲੀ ਟੂ ਹਿਜ਼ ਯੂਨਿਟ ਬਟ ਆਲਸੋ ਦ ਹੋਲ ਡਿਵੀਜ਼ਨ ਐਂਡ ਵਰ ਇਨ ਦ ਹਾਈਐਸਟ ਟ੍ਰੈਡੀਸ਼ਨਸ ਆਫ ਦ ਇੰਡੀਅਨ ਆਰਮੀ। ਉਹਨਾਂ ਦੇ ਇਸ ਹੌਸਲੇ ਨੂੰ ਦੇਖਦੇ ਹੋਏ ਉਹਨਾਂ ਨੂੰ ਉਹਨਾਂ ਦੀ ਰੈਜੀਮੈਂਟ ਦੀ ਅਤੇ ਸਾਰੇ ਹੀ ਭਾਰਤੀ ਫੌਜ ਦੀ ਆਨ ਬਾਨ ਅਤੇ ਸ਼ਾਨ ਮੰਨਿਆ ਜਾਂਦਾ ਸੀ, ਕਿਉਂਕਿ ਉਹਨਾਂ ਨੇ ਇੱਕ ਬਹੁਤ ਵੱਡੀ ਉਦਾਹਰਣ ਦਿੱਤੀ ਸੀ ਬਹਾਦਰੀ ਦੀ। ਆਪਣੀ ਪਰਵਾਹ ਨਾ ਕਰਦੇ ਹੋਏ, ਆਪਣੀ ਸੇਫਟੀ ਦੀ ਪਰਵਾਹ ਨਾ ਕਰਦੇ ਹੋਏ, ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਨੇ ਸਾਡੇ ਦੇਸ਼ ਦੀ ਰੱਖਿਆ ਕੀਤੀ। ਮਾਈ ਡੀਅਰ ਸਟੂਡੈਂਟਸ, ਹੇਅਰ ਇਜ਼ ਦ ਐਂਡ ਆਫ ਪਾਰਟ 1 ਆਫ ਦਿਸ ਚੈਪਟਰ। ਵਿਲ ਮੀਟ ਇਨ ਪਾਰਟ 2 ਟੂ ਮੀਟ ਅਦਰ ਫਾਈਟਰਸ ਐਂਡ ਬਰੇਵ ਪੀਪਲ ਆਫ ਇੰਡੀਅਨ ਆਰਮੀ। ਟਿਲ ਦੈਨ ਯੂ ਹੈਵ ਅ ਗੁੱਡ ਪ੍ਰੈਕਟਿਸ ਆਫ ਰੀਡਿੰਗ, ਆਲਸੋ ਸਬਸਕ੍ਰਾਈਬ ਦ ਚੈਨਲ, ਲਾਈਕ ਐਂਡ ਕਮੈਂਟ, ਆਲਸੋ ਸ਼ੇਅਰ ਵਿਦ ਯੂਰ ਫਰੈਂਡਸ ਇਫ ਯੂ ਫਾਈਂਡ ਦੈਟ ਕੰਟੈਂਟ ਇਜ਼ ਯੂਜ਼ਫੁਲ ਫੋਰ ਯੂ। ਥੈਂਕ ਯੂ, ਹੈਵ ਅ ਨਾਈਸ ਟਾਈਮ।